चीजी देखदा तू भी चीजी लेके आऊगा है मीरा चीजी देखदा हाँ जरूर लेके आएगा आ दे तेरी चीजी ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਉਮੀਦ ਕਰਦਾ ਸਾਰੇ ਠੀਕ ਠਾਕ ਹੋਵੋਗੇ ਤੇ ਅੱਜ ਆਪਾਂ ਇੱਕ ਹੋਰ ਬਲੌਗ ਬਣਾਉਣੇ ਆ ਛੋਟਾ ਜਿਹਾ ਤੇ ਆਪਾਂ ਹੁਣ ਚੱਲਦੇ ਆਂ ਗੱਡੀ ਲੈ ਕੇ ਫਿਰ ਗਾਹਾਂ ਜਾ ਕੇ ਦੱਸਾਂਗੇ ਆਪਾਂ ਅੱਜ ਕਰਨਾ ਕੀ ਆ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਉਮੀਦ ਕਰਦਾ ਸਾਰੇ ਠੀਕ ਹੋਵੋਗੇ ਵੈਲਕਮ ਹੀ ਤੁਹਾਡਾ ਆਪਣੇ ਨਵੇਂ ਬਲੌਗ ਦੇ ਵਿੱਚ ਚਲੋ ਅੱਜ ਆਪਾਂ ਚੱਲਦੇ ਆਂ ਤੁਹਾਨੂੰ ਇੱਕ ਛੋਟਾ ਜਿਹਾ ਹੋਰ ਬਲੌਗ ਦਿਖਾਉਣੇ ਆ ਕੰਮ ਨੇ ਕੁਛ ਉਹ ਕਰਨੇ ਆ ਆਪਾਂ ਤੇ ਇੱਕ ਕਾਰ ਦੇ ਸਪੀਕਰ ਦਿਖਾਉਣੇ ਨੇ ਚਾਰੇ ਕਦੇ ਕਦੇ ਆਵਾਜ਼ ਆਉਂਦੀ ਹੈ ਕਦੇ ਕਦੇ ਆਉਂਦੀ ਨਹੀਂ ਹੈਗੀ ਤੇ ਪਤਾ ਨਹੀਂ ਕੋਈ ਤਾਰ 'ਚ ਪ੍ਰੋਬਲਮ ਆ ਜਾਂ ਫਿਰ ਕਿਸੇ ਸਪੀਕਰ 'ਚ ਪ੍ਰੋਬਲਮ ਆ ਨਾਲੇ ਇਹ ਠੀਕ ਕਰਾਉਣੇ ਆ ਤੇ ਅੱਜ ਇੱਕ ਛੋਟੇ ਕਤੂਰੇ ਨੂੰ ਵੀ ਦਵਾਈ ਦਵਾਉਣੀ ਆ 2 ਦਿਨ ਹੋ ਗਏ ਬੁਖਾਰ ਚੜਦਾ ਕਰਨ ਵਾਲੇ ਚੱਲਦੇ ਲੈ ਕੇ ਤੇ ਚਲੋ ਠੀਕ ਹੈ ਜੀ ਮਿਲਦੇ ਕਹਾਂ ਜਾ ਕੀ ਹੋ ਗਿਆ ਇਹਨੂੰ ਪਤਾ ਨਹੀਂ ਕੀ ਹੋ ਗਿਆ ਓਏ ਕੀ ਹੋ ਗਿਆ ਤੈਨੂੰ ਕੀ ਹੋ ਗਿਆ ਬੁਖਾਰ ਚੜਦਾ ਨੂੰ ਪਤਾ ਯਾਰ ਕੀ ਹੋਇਆ ਕੱਲ ਦੀ ਡਾਊਨ 'ਚ ਆ ਚੱਲ ਕੋਈ ਨਹੀਂ ਚੱਲਦੇ ਆਂ ਲੈ ਕੇ ਸਾਰੇ ਨਵੀਂ ਬਿਠਾ ਲਿਆ ਮੁੰਡੇ ਨੂੰ ਆਪਾਂ ਤੇ ਨਾਲੇ ਇਹਦੀ ਜਿਹੜੀ ਕਤੂਰੀ ਆ ਉਹਨੂੰ ਦਵਾਈ ਦਵਾਉਣ ਚੱਲਦੇ ਆ ਆਪਾਂ ਇੱਥੇ ਨੇੜੇ ਆ ਸਾਡੇ ਭੁਰਥਲੇ ਇੱਕ ਡਾਕਟਰ ਕੁੱਤਿਆਂ ਦਾ ਉਹਦੇ ਲੈ ਕੇ ਚੱਲਦੇ ਆ ਰੋਜ਼ੀ ਨੂੰ ਆਪਾਂ ਦੂਰ ਲੈ ਕੇ ਗਏ ਸੀ ਥੋੜਾ ਜਿਹਾ ਤੇ ਇਹਨੂੰ ਸਿਰਫ ਇਕੱਲਾ ਬੁਖਾਰ ਚੜਦਾਗਾ ਹੁਣ ਇਹਨੂੰ ਆਪਾਂ ਦਿਖਾ ਕੇ ਆਉਣੇ ਆ ਜਾ ਕੇ ਨਾਲੇ ਆਪਾਂ ਇੱਕ ਦੋ ਹੋਰ ਕੰਮ ਕਰਨੇ ਜੋ ਕੰਮ ਕਰਨੇ ਆ ਕੀ ਹੋ ਗਿਆ ਓਏ ਉਲਟੀ ਕਰਤੀ ਚੱਲ ਕੋਈ ਨਹੀਂ ਹੁਣ ਸਹੀ ਆ ਇਹ ਵਿਚਾਰੀ ਜ਼ਿਆਦਾ ਬਿਮਾਰ ਆਈ ਇਹਦਾ ਹੁਣ ਦੇਖਦੇ ਡਾਕਟਰ ਕੀ ਕਹਿੰਦਾਗਾ ਪਹਿਲਾਂ ਘਰੇ ਦਵਾਈ ਖਵਾਈ ਇਹਨੂੰ ਹੁਣ ਇਹਨੇ ਕਾਰ 'ਚ ਵੀ ਉਲਟੀ ਕਰਤੀ ਓਏ ਕਾਰ ਰੋਕੀ ਇੱਥੇ ਸਾਈਡ ਤੇ ਲਾਈ ਆ ਆਪਾਂ ਹੁਣ ਚੱਲਦੇ ਆਂ ਲੈ ਕੇ ਚਲਾ ਜਾ ਯਾਰ ਬਿਠਾ ਕੁਛ ਨਹੀਂ ਹੁੰਦਾ ਹੈਗਾ ਸਾਫ਼ ਕਰ ਲਈ ਕੁਛ ਨਹੀਂ ਹੁੰਦਾ ਆ ਮੂੰਹ ਸਾਫ਼ ਕਰ ਦੇ ਥੋੜਾ ਜਿਹਾ ਇੱਥੋਂ ਮੂੰਹ ਸਾਫ਼ ਕਰ ਦੇ ਨਹੀਂ ਬਿਠਾ ਲੈਨੇ ਹੋਰ ਕੀ ਆ ਚੱਲ ਮੈਟ ਕੋਈ ਮੈਟ ਆ ਜਾ ਇਹ ਮਾੜਾ ਜਿਹਾ ਪਹਿਲਾਂ ਚਲ ਮੈਟ ਤਾਂ ਨਹੀਂ ਪਹਿਲਾਂ ਮੈਟ ਕੱਢੀਏ ਪਹਿਲਾਂ ਥੋੜਾ ਜਿਹਾ ਮੈਟ ਸਾਫ਼ ਕਰ ਦੇ ਕੱਢ ਕੇ ਯਾਰ ਹਾਂ ਹੁਣ ਥੋੜਾ ਜਿਹਾ ਕੱਢ ਲਾ ਕੋਈ ਨਹੀਂ ਚੱਲਦੇ ਆਪਾਂ ਡਾਕਟਰ ਦੇ ਬਿਠਾ ਲਾ ਉੱਪਰ ਸਭ ਕੁਝ ਦੇਖ ਲੈ ਸਾਰਾ ਲੰਮੀ ਪਤਾ ਸਾਰਾ ਲੋਈ ਪਹੁੰਚ ਗਏ ਆਪਾਂ ਪੈਟ ਕਲੀਨਿੰਗ ਕਰਨ ਉਲਟੀ ਕਰਤੀ ਇਹਨੇ ਰਸਤੇ 'ਚ ਮੈਟ ਤੇ ਇਹ ਵਿਚਾਰਾ ਸੁਖਮਨ ਕਰੀ ਜਾਂਦਾਗਾ ਬਾਰ-ਬਾਰ ਕਹਿੰਦਾ ਯਾਰ ਤੂੰ ਗੱਡੀ ਧਵਾਈ ਸੀ ਮੈਟ ਖਰਾਬ ਕਰਤਾ ਇਹਨੇ ਮੈਟ ਖਰਾਬ ਕਰਤਾ ਹੁਣ ਮੈਂ ਕਿਹਾ ਭਰਾ ਜਦੋਂ ਉਲਟੀ ਕਰ ਹੀ ਦਿੱਤੀ ਫਿਰ ਹੁਣ ਕੀ ਇੰਨਾ ਕਿਉਂ ਸੋਚਦਾਗਾ ਕੁਛ ਨਹੀਂ ਹੁੰਦਾ ਮੈਟ ਦੁਬਾਰੇ ਧੋਤਾ ਜਾਊਗਾ ਪਰ ਇਹ ਜਿਹੜੇ ਬੇਜਵਾਨ ਜਾਨਵਰ ਹੁੰਦੇ ਨੇ ਇਹ ਆਪਾਂ ਤਾਂ ਮੂੰਹ ਬੋਲ ਕੇ ਦੱਸ ਦਿੰਦੇ ਆ ਕਿ ਆਪਾਂ ਨੂੰ ਕੀ ਬਿਮਾਰੀ ਆਪਣਾ ਕੁਝ ਦੁਖਦਾਗਾ ਆਪਾਂ ਤਾਂ ਰੋਟੀ ਨਹੀਂ ਖਾਧੀ ਜਾਂਦੀ ਭੁੱਖ ਨਹੀਂ ਲੱਗਦੀ ਇਹ ਕਹਿੰਦਾ 3 ਦਿਨ ਹੋ ਗਏ ਨੇ ਬਿਲਕੁਲ ਕੋਈ ਰੋਟੀ ਨਹੀਂ ਖਾਧੀ ਪਾਣੀ ਦੀ ਘੁੱਟ ਨਹੀਂ ਭਰੀ ਕਹਿੰਦਾ ਮੈਂ ਘਰੇ ਦਵਾਈ ਘਰੇ ਲੈ ਕੇ ਦਿੱਤੀ ਇਹਨੂੰ ਦਵਾਈ ਕਹਿੰਦਾ ਘਰੇ ਵੀ ਬਸ ਇਹਨੇ ਉਹ ਗੋਲੀਆਂ ਖਾਧੀ ਨਹੀਂ ਹੈਗੀਆਂ ਹੁਣ ਇਹਨੂੰ ਫਿਰ ਫਿਲਹਾਲ ਅਸੀਂ ਡਾਕਟਰ ਦੀ ਲੈ ਕੇ ਆਏ ਆ ਹੁਣ ਗਿਆ ਅੰਦਰੋਂ ਮੁੰਡਾ ਹੁਣ ਦੇਖੋ ਕੀ ਕਹਿੰਦੇ ਨੇ ਮੈਨੂੰ ਲੱਗਦਾ ਕੋਈ ਇੰਜੈਕਸ਼ਨ ਵਗੈਰਾ ਲੱਗੂਗਾ ਜਾਂ ਫਿਰ ਇਹਦੇ ਕੋਈ ਗਲੂਕੋਜ਼ ਲੱਗੂਗਾ ਇਹ ਜ਼ਿਆਦਾ ਸੀਰੀਅਸ ਹੋ ਗਈ ਰਸਤੇ 'ਚ ਵੀ ਇਹਨੇ 2 ਵਾਰ ਉਲਟੀ ਕਰਤੀ ਅਸੀਂ ਇੱਕ ਵਾਰ ਤਾਂ ਰੋਕ ਕੇ ਇਹਨੂੰ ਉਲਟੀ ਕਰਵਾਤੀ ਦੂਸਰੀ ਵਾਰ ਜਦੋਂ ਉਲਟੀ ਕਰਨ ਲੱਗੀ ਤੇ ਆ ਜਿਹੜਾ ਤੌਲੀਆ ਪੈ ਗਿਆ ਇਹਦੇ ਉੱਪਰ ਹੀ ਉਲਟੀ ਕਰਤੀ ਸੀ ਉਹਨੇ ਤੇ ਹੁਣ ਦੇਖੋ ਜੀ ਕੀ ਬਣਦਾਗਾ ਲੋਈ ਅਸੀਂ ਦਵਾ ਲਿਆਏ ਆ ਦਵਾਈਆਂ ਗਲੂਕੋਸ ਲੱਗਿਆਗਾ 3 ਦਿਨ ਲੱਗੂ ਡਾਕਟਰ ਕਹਿੰਦਾ ਗਲੂਕੋਸ ਇਹਦੇ ਤੇ ਉਹ ਤੋਂ ਬਾਅਦ ਫਿਰ ਇਹਦੀ ਰਿਕਵਰੀ ਹੋ ਜਾਊਗੀ ਚੰਗੀ ਤਰ੍ਹਾਂ ਜਿਹੜਾ ਕਿ ਹੁਣ ਇਹਨੂੰ ਸੁਸਤੀ ਪਈ ਹੋਈ ਆ ਉਹ ਸਭ ਠੀਕ ਹੋ ਜਾਊਗਾ ਕੁਛ ਖਾਂਦੀ ਨਹੀਂ ਹੈਗੀ ਡਾਕਟਰ ਕਹਿੰਦਾ ਇਹਨੂੰ ਕੁਛ ਵੀ ਨਹੀਂ ਦੇਣਾ ਖਾਣ ਨੂੰ ਕੋਈ ਬਿਸਕਟ ਵਗੈਰਾ ਦੁੱਧ ਵਗੈਰਾ ਕੁਛ ਨਹੀਂ ਪਾਉਣਾ ਨਾ ਰੋਟੀ ਵੀ ਨਹੀਂ ਪਾਉਣੀ ਤੇ ਡਾਕਟਰ ਕਹਿੰਦਾ ਇਹਨੂੰ ਇਕੱਲਾ ਗਲੂਕੋਸ ਵਾਲਾ ਪਾਣੀ ਦੇਣਾਗਾ ਆਪਾਂ ਉਹ ਦੇਖ ਲਿਓ ਜੇ ਪੀਂਦੀ ਆ ਜੇ ਉਹ ਵੀ ਨਹੀਂ ਪੀਂਦੀ ਤਾਂ ਉਹ ਵੀ ਨਹੀਂ ਦੇਣਾ ਨਹੀਂ ਫਿਰ ਗਲੂਕੋਸ ਨਾਲ ਇਹਦੀ ਰਿਕਵਰੀ ਹੋ ਜੂ ਚੰਗੀ ਤਰ੍ਹਾਂ ਬਸ ਹੁਣ ਆਪਾਂ ਇਹਨੂੰ ਲੈ ਕੇ ਚੱਲਦੇ ਆਂ ਘਰ ਨੂੰ ਤੇ ਘਰੇ ਛੱਡ ਕੇ ਫੇਰ ਆਉਣੇ ਆਪਾਂ ਆ ਜਾਓ ਜੀ ਹੁਣ ਜੀ
ਆਪਾਂ ਆਇਆ ATM ਮਸ਼ੀਨ ਤੇ ਗੱਡੀ ਰੋਕ ਲਈ ਆਪਾਂ ਇੱਥੇ ATM ਮਸ਼ੀਨ ਤੇ। ਉਹ ਸਾਹਮਣੇ ATM ਮਸ਼ੀਨ ਉਧਰ, ਉੱਥੋਂ ਪੈਸੇ ਕਢਾ ਕੇ ਜਿਹੜੇ ਆਪਾਂ ਨੂੰ 2-4 ਕੰਮ ਨੇ ਆਪਾਂ ਉਹ ਕਰਾਉਣੇ ਆ। ਤੇ ਇਹਨਾਂ ਦੇ ਕਾਰ ਜਿਹੜੇ ਸਪੀਕਰ ਨੇ ਮੂਹਰਲੇ ਦੋਹੇ ਤੇ ਪਿਛਲੇ ਵੀ ਦੋਹੇ ਉਹ ਠੀਕ ਕਰਵਾ ਕੇ ਫਿਰ ਆਪਾਂ ਇਹਨੂੰ ਵੀ ਛੱਡਣ ਜਾਣਾ ਹੈ ਜੀ। ਹੁਣ ਪੈਸੇ ਕਢਾ ਲਈਏ ਤੇ ਪੈਸੇ ਕਢਾ ਕੇ ਫਿਰ ਆਪਾਂ ਇਹਨੂੰ ਛੱਡ ਕੇ ਫਿਰ ਆਪਾਂ ਦੁਬਾਰੇ ਫੇਰ ਆਉਣੇ ਆ। ਦੁਬਾਰੇ ਆ ਕੇ ਫਿਰ ਆਪਾਂ ਕਾਰ ਦੇ ਸਪੀਕਰ ਚੈੱਕ ਕਰਾਉਣੇ। ਹਾਂਜੀ ਹੁਣ ਆਪਾਂ ਪੈਸੇ ਕਢਾ ਲਿਆ ਆ ATM ਕਾਰਡ ਚੋਂ। ਹੁਣ ਆਪਾਂ ਇਹਨੂੰ ਘਰੇ ਛੱਡ ਕੇ ਫਿਰ ਆਪਾਂ ਕਰਦੇ ਆ ਆਪਣੇ ਜਿਹੜੇ ਕੰਮ ਨੇ 1-2 ਕਰ। ਚਲੋ ਜੀ ਮਿਲ ਜਾ ਕੇ। ਚੱਲ ਵੀ ਘਰੇ ਜਾਣ ਦੀ ਵਾਰੀ ਆ ਗਈ ਤੇਰੀ। ਚਲੋ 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 ਬਈ ਮੈਟ ਵੀ ਧੋ ਲਿਆ ਆਪਾਂ ਸੁਖਮਨ ਦੇ ਘਰੇ। ਬਸ ਹੁਣ ਇੱਥੇ ਆ ਸਾਈਡ ਤੇ ਥੋੜਾ ਜਿਹਾ ਕੱਪੜਾ ਫੇਰ ਕੇ, ਗਿੱਲਾ ਕੱਪੜਾ ਫੇਰ ਕੇ ਫਿਰ ਚੱਲਦੇ ਹੁਣ ਆਪਾਂ। ਹੁਣ ਇਹ ਗਿਆ ਹੋ ਗਿਆ ਕੱਪੜੇ ਬਦਲਣ ਘਰ ਨੂੰ। ਇਹਦੀ ਸਾਰੀ ਲੋਅਰ ਸ਼ਰਟ ਸਾਰੇ ਹੀ ਖਰਾਬ ਹੋ ਗਈ ਉੱਪਰੋਂ। ਹਾਂਜੀ ਘਰੋਂ ਤੁਰ ਪਏ ਸੀ ਆਪਾਂ, ਮੈਟ ਵੀ ਸਾਫ਼ ਕਰ ਲਿਆ ਸੀ, ਮੁੰਡੇ ਨੇ ਕੱਪੜੇ ਵੀ ਚੇਂਜ ਕਰ ਲਏ ਸੀ। ਤੇ ਹੁਣ ਆਪਾਂ ਆ ਗੱਡੀ ਦੇ ਜਿਹੜੇ 2 ਸਪੀਕਰ ਨੇ ਮੂਹਰਲੇ ਪਿਛਲੇ, ਇਹ ਕਦੇ ਕਦੇ ਚੱਲ ਪੈਂਦੇ ਨੇ, ਕਦੇ ਕਦੇ ਖੜ ਜਾਂਦੇ ਨੇ। ਹੁਣ ਆਪਾਂ ਉਹ ਦਿਖਾਉਣਾ ਆ ਦੁਕਾਨ ਤੇ ਪਹੁੰਚ ਕੇ। ਚਲੋ ਹੁਣ ਆਪਾਂ ਕਹਿੰਦੇ ਆ ਮੁੰਡੇ ਨੂੰ ਵੀ ਤਾਰ ਚੇਂਜ ਕਰਨ ਵਾਲੀ ਹੈ ਜਾਂ ਫਿਰ ਕੀ ਚੇਂਜ ਕਰਨ ਵਾਲਾ, ਇਹਨਾਂ ਦਾ ਦੇਖਦੇ ਹਾਂ। ਲੋ ਜੀ ਹੁਣ ਆਪਾਂ ਕਨੈਕਟ ਕੀਤਾ ਗਾ ਕਾਰ ਕਿੱਟ ਦੇ ਨਾਲ। ਹੁਣ ਚਲਾ ਕੇ ਦੇਖਦੇ ਹਾਂ। ਇਹਦੇ ਤੋਂ ਚਲਾਈ ਕੋਈ ਗਾਣਾ ਤਾਂ ਫਿਰ ਦੇਖਦੇ ਹਾਂ ਵੀ ਚੱਲਦੇ ਆ ਸਪੀਕਰ। ਵੈਸੇ ਤਾਂ ਚੱਲਦੇ ਆ ਸਪੀਕਰ, ਪਰ ਜਦ ਕਿਤੇ ਜਾ ਰਹੇ ਹੁੰਦੇ ਆ ਸਾਫ਼ ਰੋਡ ਹੁੰਦੀ ਆ ਉਦੋਂ ਵਧੀਆ ਚੱਲਦਾ। ਜਦ ਕਿਤੇ ਹਰੋਲਾ ਆ ਜਾਂਦਾ ਗਾ ਉਸ ਟਾਈਮ ਕੋਈ ਤਾਰ ਵਗੈਰਾ ਹੀ ਲੱਗੀ ਆ। ਹੁਣ ਦੇਖਦੇ ਹਾਂ। ਚਲਾਈ ਆਹ ਦੇਖੋ ਕਾਹ ਤਾਰ ਕੱਢੀ ਹੈ ਵੀਰੇ ਨੂੰ। ਆਹ ਦੇਖਦੇ ਹਾਂ ਚੱਲ ਪਿਆ। ਆਵਾਜ਼ ਤਾਂ ਕਰ ਲਾ। ਉਧਰ ਆਵਾਜ਼ ਨਹੀਂ ਹੈਗੀ ਕੋਈ ਜਿਹੜੀ ਕਰੀਏ ਤੇਰੋਂ ਆਵਾਜ਼। ਕਨੈਕਟ ਵੀ ਹੈ ਇਹ। ਤਾਰਾ ਕਾਲਜ ਦੀ ਬੁੱਕ ਇੱਥੇ ਪਈ ਆ। ਮਗਰ ਚੱਲ ਪਏ ਮਗਰਲਾ ਇੱਕ ਚੱਲਦਾ ਗਾ, ਇੱਕ ਨਹੀਂ ਚੱਲਦਾ ਇਧਰਲਾ। ਆਹ ਵਾਲਾ ਚੱਲਦਾ, ਕਿੱਧਰ ਨਹੀਂ ਚੱਲਦਾ। ਲੋ ਜੀ ਪ੍ਰੋਬਲਮ ਤਾਂ ਹੋ ਗਈ ਸੋਲਵ। ਪਿਛਲੇ 2 ਸਪੀਕਰ ਸੀ ਜਿਹੜੇ ਉਹਨਾਂ ਚੋਂ ਇੱਕ ਸਪੀਕਰ ਨਹੀਂ ਸੀ ਚੱਲਦਾ, ਉਹ ਵੀ ਚੱਲ ਪਿਆ, ਬਾਈ ਨੇ ਚਲਾਤਾ। ਤੇ ਮੂਹਰਲੇ ਦੋਹੇ ਚੱਲਦੇ ਸੀ। ਤਾਰ ਵਗੈਰਾ ਚੇਂਜ ਹੋਣ ਵਾਲੀ ਸੀ, ਕਰਤੀ ਵੀਰੇ ਨੇ ਚੇਂਜ। ਤੇ ਆਪਾਂ ਹੁਣ ਚੱਲਦੇ ਹਾਂ ਅੱਗੇ, ਜਿਹੜੇ ਆਪਣੇ 1-2 ਕੰਮ ਨੇ ਉਹ ਕਰਨ। ਚਲੋ ਜੀ ਜ਼ਿਆਦਾ ਕਲਿੱਪ ਲਈ ਨਹੀਂ ਹੈਗੀ ਮੈਂ। ਇਹਦੀ ਕਾਰ ਦੇ ਜਿਹੜੇ ਸਪੀਕਰ ਆਪਾਂ ਠੀਕ ਕਰਵਾਏ ਨੇ, ਤਾਰ ਚੇਂਜ ਕਰਵਾਈ ਆ, ਕਿਉਂਕਿ ਨਾਲ ਦੀ ਨਾਲ ਨਾ ਸੌਂਗ ਚੱਲਦੇ ਸੀ, ਬਲੂਟੂਥ ਨਾਲ ਕਨੈਕਟ ਕੀਤਾ ਹੋਇਆ ਸੀ। ਤੇ ਜਦੋਂ ਨਾਲ ਦੀ ਨਾਲ ਸੌਂਗ ਚੱਲਦੇ ਸੀ, ਜੇ ਸੌਂਗ ਉਹ ਕੋਈ ਵੀ ਗੀਤ ਆਪਣੀ ਵੀਡੀਓ ਦੇ ਵਿੱਚ ਐਡ ਹੁੰਦਾ ਤਾਂ ਉਹਦੇ ਨਾਲ ਕਾਪੀਰਾਈਟ ਆਉਣ ਦਾ ਖਤਰਾ ਹੁੰਦਾ ਗਾ। ਉਹਦੇ ਕਰਕੇ ਆਪਾਂ ਜ਼ਿਆਦਾ ਕਲਿੱਪ ਨਹੀਂ ਲਈ ਹੈਗੀ। ਤੇ ਚਲੋ ਫਿਲਹਾਲ ਇਹ ਤਾਂ ਠੀਕ ਹੋ ਗਈ, ਕਿਉਂਕਿ ਕਿਤੇ ਨੂੰ ਵੀ ਕਾਰ ਲੈ ਕੇ ਜਾਂਦੇ ਆ ਹੁਣ ਲਗਭਗ ਸਾਰੀ ਆਪਾਂ ਨਾ ਬਲੂਟੂਥ ਅਟੈਚ ਕਰਕੇ ਆਪਾਂ ਗਾਣੇ ਗੁਣੇ ਲਾ ਕੇ ਚੱਲਦੇ ਆ ਕਿਸੇ ਪਾਸੇ ਨੂੰ। ਇਹਦੇ 'ਚ ਇੱਕ ਸਪੀਕਰ ਚੱਲਦਾ ਸੀ, ਕਦੇ ਖੜ ਜਾਂਦਾ ਸੀ, ਕਦੇ ਚੱਲ ਪੈਂਦਾ ਸੀ, ਐਵੇਂ ਠੀਕ ਨਹੀਂ ਸੀ ਹੈਗਾ। ਤੇ ਮੈਂ ਪਹਿਲਾਂ ਵੀ ਦਿਖਾਈ ਸੀ ਇੱਕ ਸਾਹਮਣੇ, ਮੈਨੂੰ ਇੱਕ ਬਾਈ ਕਹਿੰਦਾ ਵੀਰੇ ਸਪੀਕਰ ਹੀ ਚੇਂਜ ਹੋਊਗਾ। ਮੈਨੂੰ ਲੱਗਿਆ ਵੀ ਨਹੀਂ, ਐਡੀ ਦੀ ਖਾਸ ਪ੍ਰੋਬਲਮ ਤਾਂ ਹੈ ਨਹੀਂ ਵੀ ਜਿਹੜਾ ਸਪੀਕਰ ਚੇਂਜ ਹੋਊਗਾ, ਬਸ ਇੱਕ ਆਪਦੀ ਪੈਸੇ ਬਣਾਉਣ ਦੇ ਮਾਰੇ ਹਨਾ। ਫਿਰ ਮੈਂ ਆ ਇੱਕ ਮੇਰਾ ਬਚਪਨ ਦਾ ਦੋਸਤ ਆ ਕੁਲਜੀਤ, ਇਹ ਹਰਪ੍ਰੀਤ ਬੈਟਰੀ ਹਾਊਸ ਤੇ ਲੱਗਿਆ ਹੋਇਆ ਇੱਥੇ, ਇਹਨੇ ਆਪਣੀ ਪ੍ਰੋਬਲਮ ਸੋਲਵ ਕਰਤੀ। ਕਹਿੰਦਾ ਮੇਰੇ ਕੋਲੇ ਲੈ ਆਈ, ਕਹਿੰਦਾ ਜੀ ਆਪਾਂ 1-2 ਤਾਰਾਂ ਹੋਣਗੀਆਂ ਨਾ ਆਪਾਂ ਚੇਂਜ ਕਰ ਦਾਂਗੇ। ਉਹ ਚੇਂਜ ਕਰਨ ਦੇ ਨਾਲ ਨਾਲੇ ਕੋਈ ਰੁਪਈਆ ਨਹੀਂ ਲੈਤਾ ਵੀਰੇ ਨੇ, ਸਭ ਠੀਕ ਹੋ ਗਿਆ। ਚਲੋ ਜੀ ਹੁਣ ਆਪਾਂ ਗਾਹਾਂ ਚੱਲਦੇ ਹਾਂ। ਫਿਲਹਾਲ ਤਾਂ ਆਪਾਂ ਨੂੰ 1-2 ਛੋਟੇ ਕੰਮ ਰਹਿ ਗਏ। ਘਰ ਨੂੰ ਸੌਦੇ ਪੱਤੇ ਚ ਲੈਣੇ ਆ, ਉਹ ਲੈ ਕੇ ਕੁਛ ਖਾ ਪੀ ਕੇ ਫਿਰ ਆਪਾਂ ਘਰ ਨੂੰ ਚੱਲਦੇ ਹਾਂ। ਚਲੋ ਜੀ ਆਪਾਂ ਪਹੁੰਚ ਗਏ ਸੌਦੇ ਵਾਲੇ ਤੇ, ਆਪਾਂ ਲੈਣੇ ਆ ਸੌਦੇ, ਫਿਰ ਆਪਾਂ ਚੱਲਦੇ ਹਾਂ ਕੁਛ ਖਾਣ ਪੀਣ। ਹਾਂਜੀ ਸੌਦੇ ਲੈ ਲਏ ਆਪਾਂ ਤੇ ਅੱਧਾ ਘੰਟਾ ਲੱਗ ਗਿਆ ਸੌਦੇ ਲੈਂਦਿਆਂ ਨੂੰ। ਭੀੜ ਹੋ ਗਈ ਉੱਥੇ ਕੁਛ। ਆਪਾਂ ਆਪਣੇ ਸੌਦੇ ਜ਼ਿਆਦਾ ਸੀ, ਘਰ ਦੇ ਸੌਦੇ ਲੈ ਲਏ ਸਾਰੇ। ਹੁਣ ਆਪਾਂ ਆ ਕਮਲ ਫਾਸਟ ਫੂਡ ਦੇ, ਭੁੱਖ ਲੱਗੀ ਪਈ ਸੀ ਇੱਕ ਬਰਗਰ ਖਾਣ। ਉਹ ਸਾਹਮਣੇ ਜਿਹੜੀ ਦਿਖਦੀ ਆ ਉਹ ਸੌਦਿਆਂ ਦੀ ਦੁਕਾਨ, ਜਿੱਥੋਂ ਆਪਾਂ ਸੌਦੇ ਲੈਤੇ ਨੇ ਉਹਦੇ ਬਿਲਕੁਲ ਸਾਹਮਣੇ ਆ ਕਮਲ। ਜਦੋਂ ਅਸੀਂ ਸਕੂਲ ਟਾਈਮ ਪੜ੍ਹਦੇ ਹੁੰਦੇ ਸੀ ਸਕੂਲ 'ਚ,
ਸਾਰੇ ਜਿੰਨੇ ਵੀ ਸਾਡੇ ਕਲਾਸਮੇਟ ਹੁੰਦੇ ਸੀ ਅਸੀਂ ਉਰੀ ਆਉਂਦੇ ਸੀ ਕਮਲ ਦੇ ਇੱਥੇ ਬਰਗਰ ਖਾਣ, ਪੈਟੀ ਖਾਣ। ਉਦੋਂ ਦੇ ਹੁਣ ਤੱਕ ਅਸੀਂ ਇਹਦੀ ਆਉਂਦੇ ਆ। ਰੁੜਕੀ ਪੂਰਾ ਵਧੀਆ ਮਸ਼ਹੂਰ ਆ ਇਹ ਬਰਗਰਾਂ ਲਈ। ਵੈਸੇ ਤਾਂ ਹੋਰ ਵੀ ਬਹੁਤ ਖੁੱਲ੍ਹ ਗਏ ਹੈ ਨਾ ਆਲੇ ਦੁਆਲੇ ਫਾਸਟ ਫੂਡ, ਪਰ ਇਹ ਸ਼ੁਰੂ ਤੋਂ ਪਤੰਦਰ ਲੈ ਕੇ ਹੁਣ ਤੱਕ ਪੂਰਾ ਮਸ਼ਹੂਰ ਆ। ਚਲੋ ਜੀ ਹੁਣ ਬਰਗਰ ਖਾਂਦੇ ਆ ਆਪਾਂ, ਫਿਰ ਇੱਕ ਹੋਰ ਕੰਮ ਰਹਿ ਗਿਆ ਬਸ, ਫਿਰ ਆਪਾਂ ਘਰ ਨੂੰ ਚੱਲਦੇ ਹਾਂ। ਤੁਹਾਨੂੰ ਬਲੌਗ ਦੇ ਵਿੱਚ ਲੱਗਦਾ ਹੋਣਾਗਾ ਕਿ ਛੋਟਾ ਜਿਹੀ ਬਲੌਗ ਹੈ ਇੱਕ, ਹੈ ਨਾ, ਛੇਤੀ ਕੰਮ ਹੋ ਗਏ ਸਾਰੇ, ਪਰ ਸਾਨੂੰ ਪਤਾ ਦੋਹਾਂ ਨੂੰ। ਪਹਿਲਾਂ ਤਾਂ ਸਾਨੂੰ ਜਿੱਥੇ ਅਸੀਂ ਉਹ ਕੁੱਤੀ ਦਿਖਾਈ ਸੀ ਉੱਥੇ ਘੰਟਾ ਲੱਗ ਗਿਆ, ਜਿੱਥੇ ਆਪਾਂ ਸਪੀਕਰ ਠੀਕ ਕਰਵਾਏ ਨੇ ਕਰਦੇ ਉੱਥੇ ਵੀ ਸਾਨੂੰ ਘੰਟਾ ਲੱਗਿਆ ਆਰਾਮ ਨਾਲ। ਜ਼ਿਆਦਾ ਕਲਿੱਪ ਨਹੀਂ ਲਈ ਹੈਗੀ ਉੱਥੇ ਦੀ ਮੈਂ। ਫਿਰ ਸਾਨੂੰ ਅੱਧਾ ਘੰਟਾ ਉਹ ਸਾਹਮਣੇ ਆ ਉਹਦੇ ਸੌਦੇ ਲੈਂਦੇ ਹੋਏ ਉੱਥੇ ਅੱਧਾ ਘੰਟਾ ਲੱਗ ਜਾਣਾ ਕਿ ਸਾਨੂੰ 3-4 ਘੰਟੇ ਨੂੰ ਲੱਗ ਗਏ ਆ ਛੋਟੇ ਕੰਮ ਕਰਦੇ ਨੂੰ ਟਾਈਮ। ਉਹਦੇ ਕੁੱਤੇ ਵਾਲੇ ਦੇ ਬਹੁਤ ਟਾਈਮ ਲੱਗ ਗਿਆ ਸਾਨੂੰ। ਉਹਦੇ ਹੁਣ ਗਲੂਕੋਸ ਲੱਗਿਆ ਸੀ ਤੇ ਉਹ ਜਿੰਨਾ ਟਾਈਮ ਸਾਰੀ ਬੋਤਲ ਖਤਮ ਨਹੀਂ ਹੋਈ ਹੈਗੀ ਉਹਨਾਂ ਟਾਈਮ ਅਸੀਂ ਉੱਥੇ ਹੀ ਬੈਠੇ ਰਹੇ। ਭੁੱਖ ਲੱਗੇਗੀ ਬਸ, ਹੁਣ ਬਰਗਰ ਖਾ ਕੇ ਆਪਾਂ ਚੱਲਦੇ ਹਾਂ ਘਰ ਇੱਕ ਅੱਧਾ ਕੰਮ ਕਰਕੇ। ਬਰਗਰ ਆ ਗਿਆ ਆਪਣੇ। ਜਿਹੜਾ ਇਹ ਬਰਗਰ ਹੈ ਪੂਰਾ ਭਰਿਆ ਪੈਗਾ ਤੇ ਥੋੜ੍ਹਾ ਜਿਹਾ ਖਾਲੀ ਆ। ਇਹਦੇ 'ਚ ਮੈਂ ਬਹੁਤ ਚੀਜ਼ਾਂ ਪਵਾਉਂਦਾ ਨਹੀਂ ਹੈਗਾ, ਕੁਝ ਕਹਿ ਕੇ ਚੀਜ਼ਾਂ ਜਿਹੜੀਆਂ ਮੈਂ ਨਹੀਂ ਖਾਂਦਾ ਹੈਗਾ, ਤਾਂ ਕਰਕੇ ਮੇਰਾ ਬਰਗਰ ਹਰ ਵਾਰੀ ਛੋਟਾ ਹੀ ਹੁੰਦਾ। ਇਹਨਾਂ ਦੇ ਬਰਗਰ ਪੂਰੇ ਭਰੇ ਪਏ ਹੁੰਦੇ ਨੇ। ਚਲੋ ਹੁਣ ਖਾ ਪੀ ਕੇ ਕਾਮਲ ਵੀਰੇ ਆ ਯਾਰ ਹਰੀ ਸੌਸ ਦੇ ਜਾ, ਹਰੀ ਚਟਣੀ ਆ ਲਓ ਜੀ। ਆਪਾਂ ਤਾਂ ਇਹਦੇ ਸ਼ੌਕੀਨ ਆ ਖਾਦੇ ਹਰੀ ਸੌਸ ਦੇ, ਇਹਦੇ ਲਈ ਲਾਲ ਕਿੰਨੇ। ਹਾਂਜੀ ਬਰਗਰ ਖਾ ਕੇ ਆਪਾਂ ਆ ਗਏ ਜੀ। ਹੁਣ ਥੋੜਾ ਜਿਹਾ ਕੋਕ ਪੀ ਲਿਆ ਸੀ ਨਾਲ, ਤੇ ਹੁਣ ਆਪਾਂ ਨੇ ਸਾਰੇ ਕੰਮ ਸੀ ਜਿੰਨੇ ਵੀ ਆਪਣੇ ਫਾਈਨਲੀ ਸਾਰੇ ਹੋ ਗਏ। ਹੁਣ ਕੰਮ ਕੋਈ ਵੀ ਕੰਮ ਨਹੀਂ ਰਿਹਾ ਘਰ ਦਾ। ਜਿਹੜੇ ਘਰ ਨੂੰ ਸੌਦੇ ਪੱਤੇ ਲੈਣੇ ਸੀ ਉਹ ਵੀ ਲੈ ਲਏ, ਜਿਹੜੇ ਕਾਰ ਦੇ ਸਪੀਕਰ ਦਿਖਾਉਣੇ ਸੀ ਉਹ ਵੀ ਦਿਖਾਤੇ ਆਪਾਂ। ਹੁਣ ਆਪਾਂ ਚੱਲਦੇ ਆ ਘਰ ਨੂੰ, ਪਰ ਘਰ ਜਾਣ ਤੋਂ ਪਹਿਲਾਂ ਨਾ ਮੈਂ ਘਰੇ ਫੋਨ ਕੀਤਾ ਸੀ ਆਪਾਂ ਇੱਕ ਵਾਰ ਵੀ ਮੇਰੀ ਦਵਾਈ ਦੇਖੋ ਕਿੰਨੀ ਕੁ ਰਹਿੰਦੀ ਆ ਹੁਣ ਵੀ ਨਹੀਂ ਮੈਂ ਲੈ ਆਉਣਾਗਾ। ਮੇਰੇ ਨਾ ਸਕਿਨ ਦੇ ਉੱਪਰ ਇਨਫੈਕਸ਼ਨ ਹੋਈ ਆ, ਜਿਵੇਂ ਰੈੱਡ ਡਾਟ ਹੋ ਜਾਂਦੇ ਹੁੰਦੇ ਆ ਆਪਣੇ ਉਹਦੇ 'ਤੇ, ਫਿਰ ਆਪਣੇ ਖਾਰਿਸ਼ ਬਹੁਤ ਹੁੰਦੀ ਹੈ ਨਾ। ਮੈਨੂੰ 1 ਮੰਥ ਹੋ ਗਿਆ ਦਵਾਈ ਖਾਂਦੇ ਨੂੰ, ਪਰ ਪ੍ਰੋਪਰ ਠੀਕ ਨਹੀਂ ਹੋਈ, ਜਾਣੀ ਕਿ 70-80% ਠੀਕ ਆ। ਹੁਣ ਆਪਾਂ ਡਾਕਟਰ ਨੇ ਕਿਹਾ ਸੀਗਾ ਨਾ ਫਿਰ ਵੀ ਨਾ ਤੂੰ ਦਵਾਈ 10-15 ਦਿਨ ਹਲੇ ਛੱਡੀ ਨਾ, ਪ੍ਰੋਪਰ ਜਦੋਂ ਹਟ ਗਈ ਉਦੋਂ ਬਾਅਦ ਦਵਾਈ ਛੱਡੀ ਤੂੰ, ਹਲੇ ਨਾ ਛੱਡੀ। ਤੇ ਹੁਣ ਇੱਕ ਸਾਬਣ ਦਿੱਤੀ ਹੋਈ ਆ ਡਾਕਟਰ ਨੇ ਮੈਨੂੰ ਨਹਾਉਣ ਦੇ ਲਈ, ਦਿਨ 'ਚ 2 ਵਾਰ ਉਹ ਸਾਬਣ ਨਾਲ ਨਹਾਉਣਾਗਾ ਮੈਂ, ਤੇ ਸਕਿਨ ਦੀ ਇਨਫੈਕਸ਼ਨ ਤੋਂ ਉਹ। ਤੇ ਇੱਕ ਉਹਨੇ ਡਾਕਟਰ ਨੇ ਦਿੱਤੀ ਹੋਈ ਹੈ ਇੱਕ ਮੂਵ ਦਿੱਤੀ ਹੋਈ ਆ ਲਾਉਣ ਦੇ ਲਈ, ਜਿੱਥੇ ਮੇਰੇ ਇਨਫੈਕਸ਼ਨ ਆ, ਜਿੱਥੇ ਮੇਰੇ ਉਹ ਡਾਟ ਜਿਹੇ ਹੋਏ ਨੇ ਬੋਡੀ ਦੇ ਉੱਪਰ। ਹੁਣ ਆਪਾਂ ਉਹ ਦੋਨੇ ਚੀਜ਼ਾਂ ਲੈਂਦੇ ਆ। ਸਾਬਣ ਵੀ ਖਤਮ ਹੋ ਗਈ ਨਹਾਉਣ ਵਾਲੀ ਮੇਰੀ, ਤੇ ਉਹ ਜਿਹੜੀ ਲੈਣਾ ਹੁੰਦਾਗਾ ਮੈਂ ਇੱਕ ਮੂਵ ਲੈਣਾ ਹੁੰਦਾਗਾ ਲਾਉਣ ਵਾਲੀ, ਉਹ ਵੀ ਖਤਮ ਆ। ਉਹ ਲੈ ਕੇ ਆਪਾਂ ਹੁਣ ਘਰ ਨੂੰ ਚੱਲਦੇ ਆ। ਤੇ ਇੱਕ ਛੋਟਾ ਜਿਹਾ ਬਲੌਗ ਬਣਾਇਆਗਾ ਆਪਾਂ, ਅਪਲੋਡ ਤਾਂ ਛੋਟਾ ਹੀ ਕੀਤਾਗਾ, ਪਰ ਸਾਨੂੰ ਟਾਈਮ ਬਹੁਤ ਲੱਗ ਗਿਆ ਕੰਮ ਕਰਦਿਆਂ ਨੂੰ ਸਾਰਿਆਂ ਨੂੰ। ਕੁਛ 1-2 ਕੰਮ ਇੱਦਾਂ ਦੇ ਸੀ ਆਪਾਂ ਬਲੌਗ 'ਚ ਨਹੀਂ ਪਾਏ, ਪਰਸਨਲ ਕੰਮ ਸੀ ਘਰਦਿਆਂ ਦੇ। ਤੇ ਚਲੋ ਠੀਕ ਆ ਜੀ, ਹੁਣ ਆਪਾਂ ਡਾਕਟਰ ਦੀ ਦਵਾਈ ਲੈ ਕੇ ਤੁਹਾਨੂੰ ਦਿਖਾਉਂਦੇ ਹਾਂ ਕਿਹੜੀ ਸਾਬਣ ਆ ਤੇ ਕਿਹੜੀ ਮੂਵ ਆ, ਤੇ ਉਹ ਤੋਂ ਬਾਅਦ ਆਪਾਂ ਚੱਲਦੇ ਹਾਂ ਘਰ ਨੂੰ। ਟਾਈਮ ਬਹੁਤ ਹੋ ਗਿਆ, ਹਨੇਰਾ ਬਹੁਤ ਹੋ ਗਿਆ, ਤੇ ਫਿਲਹਾਲ ਅੱਜ ਆਪਣੇ ਸਾਰੇ ਕੰਮ ਹੋ ਗਏ ਹਨਾ। ਤੇ ਆਪਾਂ ਉਹਨੂੰ ਆਪਾਂ ਕਤੂਰੀ ਨੂੰ ਵੀ ਦਿਖਾਤਾ ਡਾਕਟਰ ਦੇ। ਹੁਣ ਉਹਦੇ 3 ਦਿਨ ਉਹ ਲੱਗੂਗੀ, 3 ਦਿਨ ਡ੍ਰਿਪ ਲੱਗੂਗੀ ਉਹਦੇ, ਤੇ ਹੁਣ ਬਸ 3 ਦਿਨ ਆਪਾਂ ਉਹ ਡ੍ਰਿਪ ਲਗਾਉਣ ਜਾਣਾ ਉਹਦੇ। ਆਪਾਂ ਮੋਟਰਸਾਈਕਲ 'ਤੇ ਲੈ ਜਾਵਾਂਗੇ ਉਹਨੂੰ, ਜੇ ਠੀਕ ਹੋਈ ਨਹੀਂ ਕਾਰ 'ਚ ਰਹਿ ਜਾਵਾਂਗੇ। ਹਾਂਜੀ ਹੁਣ ਆਪਾਂ ਡਾਕਟਰ ਦੇ ਪਹੁੰਚ ਗਏ ਤੇ ਹੁਣ ਲੈ ਕੇ ਦਵਾਈ, ਫਿਰ ਆਪਾਂ ਚੱਲਦੇ ਹਾਂ। ਅੱਜ ਤੁਹਾਨੂੰ ਦਿਖਾਈਏ ਕਿਹੜੀ ਦਵਾਈ ਲੈਣੀ। ਹਾਂਜੀ ਜਾਇਆ ਡਾਕਟਰ ਦੇ ਮੈਂ, ਤੇ ਆਹ ਦਵਾਈ ਲੈ ਕੇ ਆਏਗਾ ਜੀ, ਆਹ ਵਾਲੀ ਆ। ਤੇ ਨੀਮ ਐਲੋਵੇਰਾ ਦੀ ਸਾਬਣ ਆ, ਜਿਹੜੀ ਮੈਨੂੰ ਡਾਕਟਰ ਨੇ ਪਿਛਲੀ ਵਾਰ ਹੋਰ ਸਾਬਣ ਸੀ, ਪਿਛਲੀ ਵਾਰ ਇਹ ਚੇਂਜ ਕਰਕੇ ਦਿੱਤੀ ਹੈ ਮੈਨੂੰ। ਤੇ ਲੀਫੋਰਡ ਦੀ ਟਿਊਬ ਆ, ਮੂਵ ਆ, ਜਿਹੜੀ ਮੈਂ ਲਾਉਣਾ ਹੁੰਦਾ ਗਾ। ਵਧੀਆ ਹੈਗਾ, ਜਾਣੀ ਕਿ ਮੈਨੂੰ ਮੈਂ 4-5 ਕੁ ਲਾਈਆਂ ਨੇ, ਇਹਦੇ ਨਾਲ ਬਹੁਤ ਜ਼ਿਆਦਾ ਠੀਕ। ਤੇ ਮੈਨੂੰ ਰਾਤ ਨੂੰ ਪ੍ਰੋਪਰ ਨੀਂਦ ਆ ਜਾਂਦੀ ਹੈ, ਜੇ ਮੈਂ ਨਾ ਲਾਵਾਂ ਨਾ ਤਾਂ ਮੈਨੂੰ ਰਾਤ ਨੂੰ ਪ੍ਰੋਪਰ ਨੀਂਦ ਨਹੀਂ ਆਉਂਦੀ ਹੈਗੀ, ਖਾਰਿਸ਼ ਹੋ ਜਾਂਦੀ ਹੁੰਦੀ ਹੈ ਕਈ ਵਾਰ। ਤੇ 120 ਰੁਪਏ ਦਾ 110 ਰੁਪਏ ਦਾ ਆਏਗਾ ਦੋਹੇ ਚੀਜ਼ਾਂ। ਤੇ ਚਲੋ ਠੀਕ ਆ ਜੀ, ਹੁਣ ਆਪਾਂ ਚੱਲਦੇ ਹਾਂ ਘਰ ਨੂੰ। ਟਾਈਮ ਹੋ ਗਿਆ ਬਹੁਤ ਜ਼ਿਆਦਾ। ਘਰੋਂ ਵੀ ਇਹ ਮੁੰਡੇ ਨੂੰ ਫੋਨ ਆਉਣ ਲੱਗ ਗਏ ਨਾਲ ਦੇ ਨੂੰ, ਘਰੋਂ ਇਹਨੇ ਵੀ ਇੱਕ ਕੰਮ ਹੈ ਇਹਨੂੰ ਘਰੇ। ਚਲੋ ਠੀਕ ਆ ਜੀ, ਅੱਗੇ ਪਹੁੰਚ ਕੇ ਆਪਾਂ ਹੁਣ ਬਲੌਗ ਦਾ ਐਂਡ ਕਰਦੇ ਹਾਂ। ਘਰ ਨੂੰ ਜਾਣ ਲੱਗੇ ਸੀ, ਪਰ ਇੱਕ ਚੀਜ਼ ਦਾ ਭੁੱਲੇ ਗਏ। ਰੋਜ਼ੀ ਨੂੰ ਨਾ ਬਿਸਕੁਟ ਤੇ ਬ੍ਰੈਡ ਫੜਨੇ ਨੇ, ਤੇ ਨਹੀਂ ਕਿਤੇ ਉਹ ਦੇਖੀ ਜਾਊਗੀ ਉੱਥੇ ਆ ਕੇ ਉੱਪਰ ਨੂੰ ਚੜ੍ਹਦੀ ਹੈ ਛਾਲਾਂ ਮਾਰ ਕੇ ਵੀ ਕੀ ਲੈ ਕੇ ਕੀ ਲਾਏਗਾ ਖਾਣ ਨੂੰ। ਹੁਣ ਜੇ ਨਾ ਲੈ ਕੇ ਗਿਆ ਤਾਂ ਜਾ ਕੇ ਉਹਨੇ ਗੁੱਸਾ ਕਰਨਾ ਗਾ। ਲੋ ਜੀ ਆਪਾਂ ਰੋਜ਼ੀ ਦਾ ਵੀ ਸਮਾਨ ਲੈ ਆਏ, ਭੁੱਲ ਗਏ ਸੀ ਰੋਜ਼ੀ ਦਾ ਸਮਾਨ ਲੈ ਕੇ ਆਉਣਾ, ਇੱਕ ਬ੍ਰੈਡ ਤੇ ਬਿਸਕੁਟ। ਹੁਣ ਜਦ ਮੈਂ ਘਰੇ ਜਾਊਂਗਾ ਤਾਂ ਉੱਪਰ ਨੂੰ ਚੜੀ ਜਾਊਗੀ ਮੇਰੇ,
ਉਹਨੂੰ ਪਤਾ ਕਿ ਵੀ ਬਾਹਰ ਨੂੰ ਗਿਆ ਹੋਇਆਗਾ ਤੇ ਮੈਨੂੰ ਕੁਛ ਨਾ ਕੁਛ ਲਿਆ ਕੇ ਦਊਗਾ, ਪੱਕਾ ਉਹਨੂੰ ਲੈ ਕੇ ਜਾਣਾ ਪੈਂਦਾ, ਚਾਹੇ ਇੱਕ ਡੱਬੀ ਬਿਸਕੁਟਾਂ ਦੀ ਲੈ ਕੇ ਜਾਈਏ, ਫਿਰ ਬਾਹਰੋਂ ਆਉਣੇ ਨਾ ਉਹ ਕੁਛ ਨਾ ਕੁਛ ਮੰਗਦੀ ਆ, ਉਹਨੂੰ ਪਤਾ ਹੁੰਦਾ ਵੀ ਬਾਹਰੋਂ ਆਇਆ ਹੁਣ ਮੈਨੂੰ ਖਾਣ ਨੂੰ ਦੇਣਗੇ ਕੁਛ, ਜੇ ਨਾ ਦਈਏ ਫਿਰ ਉਹ ਵਿਚਾਰੀ ਉਦਾਸ ਜੀ ਹੋ ਜਾਂਦੀ ਆ। ਹਾਂਜੀ ਘਰੇ ਪਹੁੰਚ ਗਏ ਜੀ ਆਪਾਂ, ਗੱਡੀ ਅੰਦਰ ਲਾਤੀ ਵਿਹੜੇ 'ਚ ਆਪਾਂ ਹੁਣ, ਤੇ ਹੁਣ ਇਹਦੀਆਂ ਟਾਕੀਆਂ ਖੋਲ ਦਿੰਨਾਗਾ, ਸੀਸੇ ਵੀ ਉਤਾਰ ਦਿੰਨਾਗਾ, ਕਿਉਂਕਿ ਜਿਹੜੀ ਉਹ ਉਲਟੀ ਨਹੀਂ ਸੀ ਕੀਤੀ ਵਿੱਚ ਉਹਨੇ ਕਤੂਰੀ ਨੇ ਉਲਟੀ ਕੀਤੀ ਸੀ ਵਿੱਚ, ਹੈ ਨਾ। ਵੈਸੇ ਤਾਂ ਆਪਾਂ ਉਹਨਾਂ ਦੇ ਘਰੋਂ ਆਪਾਂ ਮੈਟ ਸਾਰਾ ਸਾਫ਼ ਕਰ ਲਿਆ ਸੀ, ਧੋ ਲਿਆ ਸੀ ਪਾਣੀ ਨਾਲ ਬਾਹਰ ਕੱਢ ਕੇ, ਤੇ ਉਹਨੇ ਜਾਣੀ ਕਿ ਪਰਫਿਊਮ ਵੀ ਫੇਰਤਾ ਸੀ ਅੰਦਰ, ਥੋੜ੍ਹਾ ਜਿਹਾ ਪਰਫਿਊਮ ਮਿਲਾਤਾ ਸੀ, ਪਰ ਫਿਰ ਵੀ ਆਪਾਂ ਟਾਕੀਆਂ ਖੋਲ ਕੇ ਰੱਖ ਦਿੰਦੇ ਹਾਂ। ਰਾਤ ਨੂੰ ਗੱਡੀ ਬਾਹਰ ਖੜੂਗੀ ਤੇ ਸੀਸੇ ਡਾਊਨ ਰੱਖਾਂਗੇ ਥੋੜ੍ਹੇ ਜਿਹੇ। ਮੈਂ ਆਪਣੀ ਦਵਾਈ ਵੀ ਲਿਆ ਆ, ਘਰਦਿਆਂ ਨੇ ਜਿਹੜਾ ਸੌਦਾ ਪੱਤਾ ਲੈਣਾ ਸੀ ਉਹ ਵੀ ਘਰਦਿਆਂ ਦਾ ਸੌਦਾ ਪੱਤਾ ਵੀ ਲਿਆ ਤਾ ਆਪਾਂ, ਕਾਰ ਦਿਖਾਉਣੀ ਸੀ ਕਾਰ ਵੀ ਦਿਖਾਤੀ ਆਪਾਂ। ਹੁਣ ਫਿਲਹਾਲ ਆਪਾਂ ਬਲੌਗ ਦਾ ਕਰਦੇ ਹਾਂ ਐਂਡ ਇੱਥੇ, ਤੇ ਉਮੀਦ ਕਰਦਾ ਸਾਰਿਆਂ ਨੂੰ ਆਪਣਾ ਬਲੌਗ ਵਧੀਆ ਲੱਗਿਆ ਹੋਣਾਗਾ, ਤੇ ਜੇ ਵਧੀਆ ਲੱਗਿਆ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਲਾਈਕ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਬਲੌਗ ਕਿੱਦਾਂ ਦਾ ਲੱਗਿਆ। ਹੋਰ ਵੀ ਆਪਾਂ ਵਧੀਆ ਬਲੌਗ ਬਣਾਉਂਦੇ ਰਹਾਂਗੇ, ਹੋਰ ਵੀ ਵਧੀਆ ਬਲੌਗ ਆਉਣਗੇ। ਚਲੋ ਓਕੇ ਜੀ, ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ, ਥੈਂਕ ਯੂ। ਹਲੇ ਮੈਂ ਕਾਰ 'ਚ ਉਤਰਿਆ ਵੀ ਨਹੀਂ ਹੈਗਾ ਘਰੇ, ਤੇ ਆਹ ਦੇਖੋ ਸਵਾਗਤ ਕਰਨ ਦੇ ਲਈ ਪਹਿਲਾਂ ਹੀ ਖੜਾ ਮਿੱਠੂ ਪੁੱਤ ਆਪਣਾ। ਚੀਜੀ ਦੇਖਦਾ ਤੂੰ ਵੀ ਚੀਜੀ ਲੈ ਕੇ ਆਊਗਾ, ਹੈ ਵੀਰਾ? ਚੀਜੀ ਦੇਖਦਾ? ਹਾਂ ਜ਼ਰੂਰ ਲੈ ਕੇ ਆਏਗਾ। ਆਹ ਦੇ ਤੇਰੀ ਚੀਜੀ ਪਈ, ਮੈਂ ਪਹਿਲਾਂ ਹੀ ਗੱਡੀ ਬੈਠਾ ਕਦੇ ਲੈ ਖੋਲੀ ਨਹੀਂ ਜਾਂਦੀ ਆ ਤੂੰ। ਚਲੋ ਠੀਕ ਹੈ ਜੀ। ਮਾਤਾ ਕਹਿੰਦੇ ਵੀ ਕਾਰ ਨੂੰ ਪੁੱਤ ਅੰਦਰੇ ਲਾ ਦੇ, ਬਰਾਂਡੇ 'ਚ ਲਾ ਦੇ, ਰਾਤ ਨੂੰ ਤਰੇਲ ਪੈਂਦੀ ਆ ਵੀ ਨਹੀਂ ਗਿੱਲੀ ਹੋ ਜਾਂਦੀ ਹੈ ਸਾਰੀ ਕਾਰ। ਤੇ ਹੁਣ ਮੈਂ ਕਾਰ ਨੂੰ ਅੰਦਰ ਲਾਉਣ ਦੇ ਲਈ ਕਾਰ ਸਟਾਰਟ ਕੀਤੀ, ਰੋਜ਼ੀ ਜਦੀ ਭੱਜ ਕੇ ਕਾਰ ਦੇ ਬੋਰਨ ਤੇ ਮੂਹਰੇ ਖੜ ਗਈ ਪੈਰ ਲਾ ਕੇ, ਵੀ ਹੁਣ ਇਹ ਫੇਰ ਬਾਹਰ ਨੂੰ ਜਾਊਗਾ, ਫੇਰ ਮੰਮੀ ਵੀ ਨਾਲ ਜਾਊਗੀ, ਇਹ ਡਰ ਜਾਂਦੀ ਐ ਐਵੇਂ ਇਹ। ਹੁਣ ਜਦ ਕਾਰ ਅੰਦਰ ਲਾਉਂਗਾ ਦੇਖਿਓ ਇਹਨੇ ਟਾਇਰ ਪੂਰੇ ਫੁੱਲ ਫੜਨੇ ਨੇ, ਦੰਦੀਆਂ ਵੱਢਣੀਆਂ ਨੇ ਟਾਇਰਾਂ ਦੇ, ਵੀ ਜਿੰਨਾ ਟਾਈਮ ਗੱਡੀ ਬੰਦ ਨਹੀਂ ਹੁੰਦੀ ਉਹਨਾਂ ਟਾਈਮ ਦੰਦੀਆਂ ਵੱਢੀ ਜਾਊ ਇਹ ਕਾਰ ਤੇ।